पंजाबी जिथे भी जाते ने अपने मनोरंजन का साधन जो है लब लेंदे है ते तुहानू पर अणख जाग पहला लराज पत्र आए सोच एक सोची करतार सराबे वर्गिया नू सी नाल बना लिया जुटी ये तो चोर ने सानू तो एवं एक तलिया ते नचार रहे ने पर असी ये तली ते हुण थुक दिता है भगत सिंह जरनी हुंदी गलत वर्तन सलूका पर जब मकाउणा गोरिया वाला बीज रहा दमूका पंजाबी जिथे भी जाते ने अपने मनोरंजन का साधन जो है लभ लेंदे है ते तुहानू पता ही है जिवें कि किसान जथेबंदियों वल्लों कॉल दित्ती गई सी भी जो भी हाईवे दिल्ली नू जाते है वह अज के दिन रोके जाणगे ते आ कलाकार मेरे सामने तुसी देख सकते हो जो तंज कस रहा अपनी कलाकारी नाल अपनी लिखावट नाल अपनी लिरिक्स नाल जो है सरकार ते तंज कस रहा अते अंग्रेजी सरकार दे इतिहास बारे भी दस रहा है इस नाल गलबात करदे आ ये की कर की रहे हो मनोरंजन का साधन है तुहाडे अंदर का गुस्सा है वह कट रहे हो या गल की है ये जी असी जो मोदी ने साडे ते ये कानून गलत लैके आए ने ते सानू पिछलियां गल्लां याद आ गईयां जदों लाला राजपत राय जी या शहीद भगत सिंह वरां इन्हां अंग्रेजां नूं कढ़िया ते साडे ते इह काले अंग्रेज आण के राज करन लग गए हुण साडी हिक ते इन्हां पैर रख्या ते असीं पैर चुक के ते इन्हां नूं किसे उहो जी थां सट्टांगे जिथे इन्हां दा मुश्क वी ना लगे ते उस वक्त दा मैं पिछली इतिहास शहीद भगत सिंह दी ते लाला राजपत राय दी मेरी अपनी कलम दा गीत लिखिया मैं पेश करन लगा जरनैल सिंह जैला तहसील जलालाबाद जिला फाजिलका ते पिंड मेरा सबाज के प्रभात सिंह वाला ते फोन नंबर 9497782614 मैं अपनी कलम दे गा रहा नौ सुनो पेश करन लगा पुत्थे बजा चल बजा दे कई साल अंग्रेज हुकूमत बहुत सख्तियां लाइया वो कई साल अंग्रेज हुकूमत बहुत सख्तियां लाइया पर डांगा सोटे चिंबर चिमा टप जाबिया हिंदू मुसलम सिख ईसाई मसा सी जान छड़ाउंदे गोरे पकड़ के बेगना नू सख्त मशक्तां लाउंदे ओए अणख जाग पई लाला राजपत राय सोच इक सोची करतार सराबे वर्गिया नू सी नाल बना लिया जुटी ओ तिन दगूणे ओ दिन दगूणे रात चगूणी दिलों सकीमा घड़िया छोटी उम्र भगत सिंह दे बल्ले नजरा रलिया अखी देख ली चाचा जी कई जब मका दू
सुन के लाल राज पटराज जी बुलांदा हौसले किते अणख दी खातर फट दिलां दे गए अंदर दे सीते। उत्ते थोड़ी जी गल लीकंद हो गई, पर थोड़ी जी गल लीकंद हो गई, गोरे कन्नी पै गई, लाला राजपत राय जी नू पुलिस पकड़ के ले गई। उन्हें अपने वालों कसर न छड़ी, गोरे मशक्कत लाई, कई साल रिया जेल दे अंदर मसा होया रिहाई। पर दिनों दिन कमजोर पै गया, शरीर साथ ना दिता, आखर सा जिंदगी दे बाला बाला पै गया लिस्सा। ओ लाला राजपत राय जी जद पौन शहीदी लगे, भगत सिंह जी नेड़े आन के शेर वांग रंग गजे। चाचा जी गोरियां दा यब मखावांगे, ओसों केड़ी सन चाचा जी गोरियां दा यब मखावांगे, देश आजाद करा के असी भी तेरे रस्ते आवांगे। पर गोरियां दे करतूतां वाली पिछा मोड़ के भाजी तां रहेगी तुरदन दा विच खुश आत्मा साड़ी। ओ तू भी सुन जरनैल सिंह जैलिया जनता नू समझाई, अगा कहानी बीती जो भी दूजे गीत सुनाई, अगा कहानी बीती जो भी दूजे गीत सुनाई। देश दोबारा आजाद करावांगे। हाँ जी। एक बारी आजाद जे गल करिए 1947 च हो ता चुक्या आया। हाँ जी। तुसी केड़ा आजाद करन दी गल कर रहे हो? ए जी साडा जेड़ा देश नू अग लाती, साडे पंजाब ते हरियाणे सारे इंडिया नू मोदी ने जेड़ी अग लगाई है, ओ असी मजाक अत्ती है ते हुण मोदी दीआं अड्डियां नहीं अड़न देंगे। मोदी वर्गा किते फिरेदा लोकां दे जिवें ਵਿਆਹ ਸ਼ਾਦੀਆਂ 'ਚ ਭਾਂਡੇ ਧੋਂਦੇ ਨੇ, ਭਾਂਡੇ ਧੋਵੇ ਕਰੇਗਾ ਤੇ ਮਸਾਂ ਦਿਹਾੜੀ ਬਣਾਵੇ ਕਰੇਗਾ, ਅਸੀਂ ਇਹੋ ਜਿਹਾ ਬਣਾ ਛੱਡਾਂਗੇ। ਪਰ ਉਹ ਤਾਂ ਤੁਸੀਂ ਕਹਿ ਰਹੇ ਹੋ, ਤੁਸੀਂ ਇਹੋ ਜਿਹੀ ਗੱਲ ਕਹਿ ਰਹੇ ਹੋ, ਪਰ ਉਹ ਕਹਿੰਦੇ ਮੈਂ ਇੱਥੋਂ ਹੀ ਥੱਲੇ ਹੀ ਉੱਠਿਆ ਆ, ਚਾਹ ਵੇਚ ਕੇ ਹੀ ਬਣਿਆ ਮੈਂ। ਹਾਂਜੀ, ਚਾਹ ਵੇਚ ਕੇ ਬਣਿਆ ਹੈ ਤੇ ਸਾਨੂੰ ਸਮਾਂ ਸੁਮਾਂ ਖਾ ਕੇ ਤੇ ਕਹਿੰਦਾ ਮੈਨੂੰ ਮੇਰੀ ਸਰਕਾਰ ਬਣਾਓ, ਮੈਂ ਸਾਰਾ ਗਰੀਬ ਅਮੀਰ ਇੱਕੋ ਕਰਾਂਗਾ, ਤੇ ਸਾਨੂੰ ਇਹ ਨਹੀਂ ਪਤਾ ਵੀ ਇੱਕੋ ਕਰੇਗਾ ਵੀ ਇੱਕ ਕੀ ਕਰੇਗਾ। ਸਾਡਾ ਅਸਲੂ ਸਾਨੂੰ ਨਦੀ 'ਚ ਹੀ ਡੋਬਣ ਲੱਗ ਗਿਆ ਵੀ ਇੱਕਦਮ ਇਹਨਾਂ ਨੂੰ ਮੈਂ ਡੋਬ ਹੀ ਦਿਆਂ। ਸਾਨੂੰ ਡੋਬ ਕੇ ਤੇ ਇਹਨੇ ਪਾਕਿਸਤਾਨ ਸਾਡੇ ਭਰਾ ਨੂੰ ਪੈਣਾ ਸੀ, ਇਹ ਉਹਨਾਂ ਦੇ ਲੀਕੇ ਖਿੱਚੇ ਹੋਏ ਨੇ। ਇਹ ਜਦੋਂ ਅਸੀਂ ਇੱਥੋਂ ਆਜ਼ਾਦ ਹੋ ਗਏ ਤੇ ਅਸੀਂ ਉਹ ਬਾਰਡਰ ਵੀ ਸਾਫ਼ ਕਰ ਦਿਆਂਗੇ, ਹਿੰਦੂ ਮੁਸਲਮ ਸਿੱਖ ਇਸਾਈ ਆਪਸ ਮੇ ਭਾਈ ਭਾਈ, ਅਸੀਂ ਇਸ ਤਰ੍ਹਾਂ ਰਹਿਣਾ ਹੈ। ਕੋਈ ਸਾਡੇ ਮੁਸਲਮਾਨ ਨਹੀਂ, ਇਹ ਤਾਂ ਇਹਨਾਂ ਜਿਹੜੇ ਚੋਰ ਨੇ ਉਰੋਂ ਪਰੋਂ ਸਾਡੀ ਮਿੰਟਰੀ ਸਾਡੇ ਵੀਰ ਪੁੱਤਰ ਭਰਾ ਜੰਗ ਆਪ ਲਗਾ ਕੇ ਸਾਡੇ ਵੀਰ ਭਰਾ ਮਰਵਾਉਂਦੇ ਨੇ ਤੇ ਦੂਰੋਂ ਦੂਰੋਂ ਸਲਾਮੀਆਂ ਲੈਂਦੇ ਨੇ, ਸਲਾਮੀਆਂ ਤੋਂ ਲੈ ਜਾਂਦੀਆਂ ਅਥਰੋਂ ਆਉਣ, ਇਹਨਾਂ ਦੀਆਂ ਕਦੇ ਅਥਰੋਂ ਆਈਆਂ ਨੇ ਸਾਡੇ ਵੀਰ ਭਰਾ ਫੌਜੀਆਂ 'ਤੇ ਜਿੰਨਾ ਸ਼ਹੀਦੀਆਂ ਪਾਈਆਂ ਨੇ, ਜਦੋਂ ਸਲਾਮੀ ਕਰਦੇ ਕਦੇ ਅਥਰੂ ਆਈਏ, ਅਥਰੂ ਆਉਂਦੀ ਆਉਂਦੀ ਜਿੰਦਾ ਖੂਨ ਹੋਵੇ। ਇਹ ਤਾਂ ਚੋਰ ਨੇ, ਸਾਨੂੰ ਤਾਂ ਐਵੇਂ ਇੱਕ ਤਲੀਆਂ 'ਤੇ ਨਚਾਰ ਰਹੇ ਨੇ, ਪਰ ਅਸੀਂ ਇਹਦੀ ਤਲੀ 'ਤੇ ਹੁਣ ਥੁੱਕ ਦਿੱਤਾ ਹੈ, ਹੋਰ ਨਹੀਂ ਕਦੇ। ਲੋਕ ਹੀ ਜਿਤਾਉਂਦੇ ਨੇ, ਸਾਡੇ ਵਰਗੇ ਲੋਕ ਹੀ ਉਹਨਾਂ ਨੂੰ ਵੋਟਾਂ ਪਾਉਂਦੇ ਹੋ। ਤੁਸੀਂ ਵਾਰ ਵਾਰ ਚੋਰ ਵੀ ਕਹਿ ਰਹੇ ਹੋ ਉਹਨਾਂ ਨੂੰ, ਜਿਨ੍ਹਾਂ ਨੇ ਵੋਟਾਂ ਪਾਈਆਂ ਉਹਨਾਂ ਨੂੰ ਵੀ ਇਹ ਗੱਲ ਚੁੱਭੇਗੀ। ਉਹ ਚੁੱਭੇਗੀ ਜਨਾਬ ਜੀ, ਹੁਣ ਦੇਖੋ ਬਾਹਰੋਂ ਉਹ ਸਮਾਂ ਖਾਈ ਜਾਵੇ ਵੀ ਮੈਨੂੰ ਜਿਤਾਓ, ਮੈਂ ਐਂ ਕਰਾਂਗਾ ਐਂ ਕਰਾਂਗਾ, ਅਸੀਂ ਉਹਦੇ 'ਤੇ ਜਾਂ ਇਤਬਾਰ ਕਰ ਬੈਠੇ। ਪਰ ਹੁਣ ਸਾਨੂੰ ਜਦੋਂ ਇਹਨੇ ਡੋਬਣ ਦੀ ਕੀਤੀ ਹੈ, ਸਾਡੀ ਕਿਸਮਤ ਚੰਗੀ ਹੈ, ਆਰ ਇੰਡੀਆ ਸਾਡੇ ਨਾਲ ਜੁੜ ਗਿਆ ਹੈ ਅਤੇ ਸਾਡੇ ਜਿੰਨੀਆਂ ਬਾਹੀਂ ਹੋਵਣ ਉਨੀਆਂ ਮਜ਼ਬੂਤ ਹੁੰਦੀਆਂ ਨੇ ਅਤੇ ਅਸੀਂ ਮਜ਼ਬੂਤ ਹੋ ਗਏ ਅਤੇ ਮੋਦੀ ਵਰਗੇ ਨੇ ਤਾਂ ਹੁਣ ਸਾਡਾ ਇੱਕ ਠੁੱਡਾ ਨਹੀਂ ਖਾਣਾ ਤਾਂ ਕਿੱਥੇ ਜਾ ਡਿੱਗੇਗਾ।
ਉਹਦੀ ਤਾਂ ਇੱਕ ਲੱਤ ਹੁਣ ਡਾਨੀ ਬਾਨੀ ਪਕੜੀ ਖੜਾ ਹੈ ਉਹਦੋਂ ਕਿਸਾਨ ਪਕੜੀ ਖੜੇ ਨੇ ਉਹਦੇ ਹੁਣ ਜਿਹੜੇ ਨਾ ਇਹ ਫਟਣਾ ਸ਼ੁਰੂ ਹੋ ਗਿਆ ਜਿਵੇਂ ਸਿਆਲ ਦੇ ਵਿੱਚ ਅੱਡੀਆਂ ਫਟ ਜਾਂਦੀਆਂ ਤੁਹਾਡਾ ਖੇਤੀ ਨਾਲ ਕੋਈ ਲੈਣਾ ਦੇਣਾ ਹੈ ਵੈਸੇ ਕਲਾਕਾਰ ਉਹ ਖੇਤੀ ਨਾਲ ਕੋਈ ਲੈਣਾ ਦੇਣਾ ਹੈ ਜਨਾਬ ਜੀ ਖੇਤੀ ਨਾਲ ਜੇ ਸਾਡੇ ਭਰਾਵਾਂ ਦੀ ਖੇਤੀ ਹੈਗੀ ਸਾਡੀ ਨਹੀਂ ਚੱਲ ਖੇਤੀ ਇਹਨਾਂ ਦੀ ਹੈਗੀ ਹੈ ਤੇ ਖੇਤੀ ਕਰਕੇ ਸਾਨੂੰ ਅੰਨ ਦਾ ਤਾਂ ਖਵਾ ਰਹੇ ਨੇ ਭਾਵੇਂ ਅਸੀਂ ਮਹਿੰਗਾ ਸਸਤਾ ਮੁੱਲ ਲੈ ਕੇ ਖਾ ਰਹੇ ਇਹ ਜਦੋਂ ਖਤਮ ਹੋ ਗਿਆ ਅੰਨ ਦਾ ਤਾਂ ਅਸੀਂ ਕੀ ਕਰਾਂਗੇ ਉਹ ਨਾ ਆਪਣੇ ਵਾਸਤੇ ਹੀ ਵਜਾਉਣਾ ਹੈ ਸਾਨੂੰ ਕੀ ਦੇਣਾ ਅਸੀਂ ਆਦੀ ਪਿੱਠ ਤੇ ਛੁਰਾ ਆਪਣੇ ਆਪ ਮਾਰ ਕੇ ਜੇ ਅਸੀਂ ਪਿੱਠ ਵਾਲਾ ਛੁਰਾ ਕੱਢ ਲਿਆ ਹੁਣ ਮੋਦੀ ਦੀ ਹਿੱਕ ਵਿੱਚ ਮਾਰਨਾ ਹੈ ਜਿਹਦੇ ਨਾਲ ਉਹ ਧਮਕੀ ਦੇ ਰਹੇ ਹੋ ਧਮਕੀ ਦੇਵਾਂਗੇ ਸਾਨੂੰ ਕਿਹੜਾ ਡਰ ਹੈ ਇੰਨੇ ਅੱਗੇ ਸ਼ਹੀਦ ਹੋ ਗਏ ਨੇ ਉਹਨਾਂ ਦਾ ਨਾਂ ਸਾਡਾ ਵੀ ਨਾਂ ਵੱਜੇਗਾ ਵੀ ਫਲਾਣੇ ਫਲਾਣੇ ਸ਼ਹੀਦ ਹੋ ਗਏ ਨੇ ਅਸੀਂ ਤਾਂ ਸੀਨਾ ਡਾਹੀ ਖੜੇ ਲੈ ਆਵੇ ਮੋਦੀ ਸਾਡੇ ਭਰਾ ਸਾਨੂੰ ਗੋਲੀ ਨਹੀਂ ਮਾਰਦੇ ਉਹ ਸਾਡੇ ਭਰਾ ਪੁੱਤਰ ਧੀਆਂ ਨੇ ਸਾਨੂੰ ਪਤਾ ਹੈ ਉਹਨਾਂ ਨੂੰ ਪਤਾ ਹੈ ਮੋਦੀ ਚੋਰ ਹੈ ਪੁਲਿਸ ਵਾਲੇ ਵੀ ਨਹੀਂ ਸਾਨੂੰ ਗੋਲੀ ਮਾਰਦੇ ਉਹਨਾਂ ਨੂੰ ਵੀ ਪਤਾ ਵੀ ਚੋਰ ਹੈ ਸਾਧ ਨੇ ਮਤਲਬ ਜਿਹੜੇ ਪੁਲਿਸ ਨੇ ਕੰਡੇ ਵਿਛਾਏ ਨੇ ਪ੍ਰਸ਼ਾਸਨ ਨੇ ਜਿਹੜੇ ਕੰਡੇ ਵਿਛਾਏ ਨੇ ਤੁਸੀਂ ਉਹ ਕਹਿੰਦੇ ਹੋ ਵੀ ਉਹ ਸਾਡੇ ਭਰਾ ਹੀ ਨੇ ਹਾਂਜੀ ਇਹਨਾਂ ਇਹ ਜੀ ਇਹ ਸਾਡੇ ਸਿਰਫ ਉਹਨੂੰ ਐਵੇਂ ਵਿਖਾਉਣਾ ਚਾਹੁੰਦੇ ਨੇ ਜਿਵੇਂ ਡਰਾਮਾ ਐਵੇਂ ਵਿਛਾੜ ਚ ਕੀਤੀ ਧੂੰ ਗੋਲੇ ਉਹਦੇ ਨਾਲ ਆਪਾਂ ਨੂੰ ਕੀ ਪੇ ਹੁੰਦਾ ਹੈ ਜੇ ਇਹੋ ਜਿਹੇ ਮੋਦੀ ਨੇ ਜਿਵੇਂ ਕਿਹਾ ਵੀ ਇਹਨਾਂ ਨੂੰ ਗੋਲੀ ਚ ਟਪਾ ਦਿਓ ਗੋਲੀ ਨਾਲ ਸਾਨੂੰ ਮਾਰ ਸਾਨੂੰ ਨਹੀਂ ਮਾਰਦੇ ਸਾਡੇ ਧੀਆਂ ਪੁੱਤਰ ਨੇ ਭਰਾ ਨੇ ਪੁਲਿਸ ਵਾਲੇ ਵੀ ਮੁਲਾਜ਼ਮ ਸਾਰੇ ਉਹਨਾਂ ਨੂੰ ਪਤਾ ਲੱਗ ਗਿਆ ਵੀ ਮੋਦੀ ਚੋਰ ਹੈ ਹੁਣ ਇੱਕ ਮੋਦੀ ਦੇ ਪਿੱਛੇ ਇੰਨੀ ਜਨਤਾ ਮਾਰ ਦੇਣ ਕਿਉਂ ਮਾਰਨਗੇ ਉਹਨਾਂ ਨੂੰ ਨਹੀਂ ਪਤਾ ਉੱਪਰ ਵਾਲੇ ਦੇ ਅਸੀਂ ਦੇਣੇਦਾਰ ਹੈ ਉੱਪਰ ਵਾਲੇ ਨੇ ਸਾਨੂੰ ਸਾਥ ਦਿੱਤਾ ਹੈ ਅਸੀਂ ਅਫਸਰ ਬਣੇ ਆਖਰ ਇਹ ਸਾਨੂੰ ਇਹ ਜਦੋਂ ਮੋਦੀ ਜ਼ਿਆਦਾ ਵੀ ਜ਼ੋਰ ਲਾਵੇਗਾ ਤਾਂ ਅਸਤੀਫਾ ਦੇਣ ਨੂੰ ਜਾਣਗੇ ਵੀ ਅਸੀਂ ਛੱਡੀ ਫਿਰ ਮੋਦੀ ਦੀ ਕਿਉਂ ਰਾਖੀ ਕਰੇਗਾ ਫਿਰ ਤਾਂ ਆਪਾਂ ਚਪੇੜਾਂ ਮਾਰਨੀਆਂ ਵੀ ਸੌਖੀਆਂ ਨੇ ਨਰਿੰਦਰ ਮੋਦੀ ਤਾਂ ਹਮੇਸ਼ਾ ਕਹਿੰਦੇ ਵੀ ਇਹ ਸਰਕਾਰ ਜਿਹੜੀ ਹੈ ਕਿਸਾਨਾਂ ਦੀ ਹੈ ਆਮ ਲੋਕਾਂ ਦੀ ਹੈ ਆਮ ਜਨਤਾ ਦੀ ਹੈ ਜੀ ਮੈਂ ਤੁਹਾਨੂੰ ਜੋ ਆਪਣਾ ਅੰਦਰ ਵਾਲਾ ਵਰਕਾ ਕੱਢ ਕੇ ਦਿਖਾਇਆ ਤੁਹਾਨੂੰ ਪਹਿਲਾਂ ਨਹੀਂ ਸੀ ਪਤਾ ਵੀ ਇਹ ਗਾਉਂਦਾ ਵੀ ਰਾਈਟਰ ਵੀ ਹੈ ਜਦੋਂ ਮੈਂ ਤੁਹਾਨੂੰ ਵਰਕਾ ਕੱਢ ਕੇ ਦਿਖਾਇਆ ਅੰਦਰ ਵਾਲਾ ਸੁਣਾਇਆ ਤੁਹਾਨੂੰ ਪਤਾ ਲੱਗ ਗਿਆ ਵੀ ਕਲਾਕਾਰ ਹੈ ਵੀ ਕੋਈ ਨਾ ਕੋਈ ਇਹਦੇ ਵਿੱਚ ਜ਼ੁਰਤ ਸੱਚੇ ਪਾਤਸ਼ਾਹ ਦਿੱਤੀ ਹੈ ਪਰ ਉਹਨੇ ਸਾਨੂੰ ਪਹਿਲਾਂ ਜ਼ੁਰਤ ਨਹੀਂ ਨਾ ਦਿਖਾਈ ਝੂਠ ਵਾਲੀ ਜ਼ੁਰਤ ਉਹਦੇ ਅੰਦਰ ਝੂਠ ਕਾਗਜ਼ ਲਿਖੇ ਹੋਏ ਨੇ ਸਾਡੇ ਕਿਸਾਨਾਂ ਅੰਦਰ ਸੱਚੇ ਨੇ ਆਰ ਇੰਡੀਆ ਅੰਦਰ ਸੱਚੇ ਚੋਰ ਚੋਰ ਹੀ ਹੁੰਦਾ ਹੈ ਪਰ ਚੋਰ ਦੀ ਮਿਆਦ ਥੋੜ੍ਹੀ ਹੁੰਦੀ ਹੈ ਅਤੇ ਸਾਧ ਦੀ ਮਿਆਦ ਸਾਧਾਂ ਦੇ ਪਿੱਛੇ ਵੀ ਦੀਵੇ ਜਗਦੇ ਰਹਿੰਦੇ ਨੇ ਅਤੇ ਪਹਿਲੇ ਵੀ ਜਗਦੇ ਰਹਿੰਦੇ ਜਿਹੜਾ ਚੋਰ ਹੈ ਚੋਰ ਦੀ ਤਾਂ ਕਬਰ 'ਤੇ ਕਿਸੇ ਥੁੱਕ ਵੀ ਨਹੀਂ ਸਿੱਟਣੀ ਰਾਜਨੀਤੀ 'ਚ ਗੱਲ ਕਰੀਏ ਤਾਂ ਇਸ ਸਮ ਕੋਈ ਸਾਧ ਵੀ ਨਹੀਂ ਹੈਗਾ ਤੁਸੀਂ ਸਾਧ ਦੀ ਗੱਲ ਕਰ ਰਹੇ ਹੋ ਉਹ ਜੀ ਸਾਧ ਰਾਜਨੀਤੀ ਹੁਣ ਛੁੱਟੀ ਹੋ ਗਈ ਇਹਨਾਂ ਦੀ ਛੁੱਟੀ ਹੁਣ ਨਹੀਂ ਕਦੇ ਉਤਾਂ ਆਉਂਦੇ ਛੁੱਟੀ ਹੋ ਗਈ ਛੁੱਟੀ ਹੋ ਗਈ ਹੁਣ ਤਾਂ ਸਾਡਾ ਉਹ ਭਰਾ ਹੋਵੇਗਾ ਵੀ ਜਿਹੜਾ ਇਹ ਇਹ ਜ਼ਿਆਦਾ ਛੱਪਰ ਨੂੰ ਇਹ ਤੁੱਕੇ ਨੇ ਜਿਹੜੇ ਐਮ ਪੀ ਐਮ ਐਲ ਏ ਇਹ ਤੁੱਕੇ ਲਾਈ ਖੜੇ ਨੇ ਅਤੇ ਮੋਦੀ ਤਾਂ ਨਹੀਂ ਥੱਲੇ ਗਿਰ ਰਿਹਾ ਜੇ ਇੱਕ ਤੁੱਕਾ ਛੱਪਰ ਨੂੰ ਹੋਵੇ ਛੱਪੜੀ ਨੂੰ ਤਾਂ ਇੱਕੋ ਤੁੱਕਾ ਐਂ ਜਾਂ ਸਿੱਟੀਏ ਤਾਂ ਛੱਪਰ ਥੱਲੇ ਗਿਰ ਜਾਣ ਇਹ ਸਾਰੇ ਤੁੱਕੇ ਤੱਕੇ ਖਤਮ ਕਰਦੇ ਨੇ ਇੱਕੋ ਰਾਸ਼ਟਰਪਤੀ ਬਣਾਉਣਾ ਕਰਨਾ ਹੈ ਇੱਕੋ ਕੋਈ ਐਮ ਪੀ ਨਹੀਂ ਕੋਈ ਐਮ ਐਲ ਨਹੀਂ ਬਣਾਉਣਾ ਕਰਨਾ ਕੋਈ ਕੁਛ ਨਹੀਂ ਕਰਨਾ ਅਤੇ ਉਹ ਇੱਕੋ ਜਿਹੜੀ ਛੱਪੜੀ ਉਹਨੂੰ ਅਸੀਂ ਫੋਕਾ ਹੀ ਜਾਂ ਮਾਰਿਆ ਤਾਂ ਉਹ ਹਵਾ ਨਾਲ ਹੀ ਉੱਡ ਜਾਏਗੀ ਉਹਨੂੰ ਡਰ ਹੋਵੇਗਾ ਇਹ ਹੁਣ ਜਿਹੜੇ ਤੁੱਕੇ ਖਰਾਬ ਕਰ ਰਹੇ ਨੇ ਇਹ ਜਿਹੜਾ ਗਰੇਵਾਲ ਅਤੇ ਸਾਡੇ ਵਾਲਾ ਜਿਹੜਾ ਆਉਂਦਾ ਪੱਤਾ ਸਿੰਘਾਂ ਦਾ ਵੈਰੀ ਲੈ ਤੂੰ ਸਿੰਘਾਂ ਬਾਰੇ ਪੱਤਾ ਵੈਰੀ ਕਰ ਤੂੰ ਸਾਡੇ ਸਾਰੇ ਸਿੰਘਾਂ ਦਾ ਹੀ ਵੈਰੀ ਬਣ ਗਿਆ ਇਹ ਝੂਠੇ ਗੀਤ ਗਾਏ ਨੇ ਹੰਸਰਾਜ ਹੰਸ ਨੇ ਇਹ ਸਾਰੇ ਜਾਂ ਕੁਰਸੀਆਂ 'ਤੇ ਇਹਨਾਂ ਨੂੰ ਬਿਠਾ ਦੇਈਏ ਅਤੇ ਕੁਰਸੀ 'ਤੇ ਮਹਿਲ ਹੋ ਜਾਂਦੇ ਨੇ ਆਪਣੇ ਪੇਟ 'ਤੇ ਫੇਰਦੇ ਨੇ ਹੱਥ ਦੂਸਰਾ ਤਾਂ ਐਵੇਂ ਹੀ ਪਰ ਅਸੀਂ ਉਹ ਕਿਸਾਨ ਹੈ ਬਈ ਅਸੀਂ ਸਫ਼ਰ ਵੀ ਕਰ ਰਹੀਏ ਚਾਹੇ ਜਵਾਨ ਖੜਾ ਹੈ ਛੀਟ ਨਹੀਂ ਉਹਦੇ ਕੋਲ ਅਸੀਂ ਆਪ ਉੱਠਣ ਨੂੰ ਜਾਵਾਂਗੇ ਲੈ ਭਾਅ ਜੀ ਬੈਠੋ ਅਸੀਂ ਉਹ ਹੈ ਅਸੀਂ ਸਾਰੇ ਹਿੰਦੂ ਮੁਸਲਿਮ ਸਿੱਖ ਇਸਾਈ ਆਪਸ ਪੂਰੀ ਪਲੈਨਿੰਗ ਕਰੀ ਬੈਠੇ ਹੋਏ ਹਾਂਜੀ ਰਾਜਨੀਤੀ ਦੀ ਪੂਰੀ ਪਲੈਨਿੰਗ ਪੂਰੀ ਜੀ ਅਸੀਂ ਨਹੀਂ ਡਰਦੇ ਹਿੱਕ 'ਤੇ ਜੇ ਗੋਲੀ ਵੀ ਮਰਵਾਵੇ ਅਸੀਂ ਮਰਨ ਵੱਜਣ ਨੂੰ ਤਿਆਰ ਹੈ ਸਾਡਾ ਫਿਰ ਵੀ ਜਿਹੜਾ ਧਰਤੀ 'ਤੇ ਬਲੱਡ ਦਾ ਰੰਗ ਹੋਵੇਗਾ ਨਹੀਂ ਮਿਟਣਾ ਇਹੋ ਜਿਹੇ ਵਰਗੇ ਦਾ ਬਲੱਡ ਜੇ ਜਦੋਂ ਇਹ ਮਰਿਆ ਅਤੇ ਇਹਦੇ 'ਚ ਇਹਨੂੰ ਅਵਲ ਤਾਂ ਕਿਸੇ ਨੱਪਣਾ ਹੀ ਨਹੀਂ ਇਹਨੂੰ ਮੱਖੀਆਂ ਕਾਂ ਹੀ ਖਾਵਣਗੇ ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਸੋ ਦੇਖ ਸਕਦੇ ਹੋ ਕਿੱਦਾਂ ਕਲੇ ਆਪਣਾ ਕਲਾਕਾਰੀ ਨਾਲ ਇਹ ਰੋਸ ਪ੍ਰਗਟ ਕਰ ਰਹੇ ਹੈ ਸੋ ਇਹ ਸੀਗੀ ਅੱਜ ਦੀ ਖਬਰ ਵਧੇਰੀ ਖਬਰਾਂ ਲਈ ਜੁੜੇ ਰਹੋ ਡੇਲੀ ਪੋਸਟ ਦੇ ਨਾਲ ਕੈਮਰਾਮੈਨ ਵਿੱਕੀ ਦੇ ਨਾਲ ਕੁਵਰਜੋਤ ਸਿੰਘ ਦੀ ਰਿਪੋਰਟ